ਸੋ ਮੈਂ ਇੱਕ ਵਧੀਆ ਗੱਲ ਜਿਹੜੀ ਮੇਰੀ ਹੁਣੇ ਹੁਣੇ ਬੀਤੀ ਮੇਰੇ ਨਾਲ ਮੈਂ ਤੁਹਾਨੂੰ ਦੱਸਣ ਲੱਗਾ ਕਿ ਮੈਂ ਸਿਟੀ ਕੈਂਪਸ ਸ਼ਾਹਪੁਰ ਕੈਂਪਸ 'ਚ ਆਇਆ ਔਰ ਮੈਂ ਤਾਂ ਚਲੋ ਸ਼ੂਟ ਕਰਨ ਆਇਆ ਸੀਗਾ ਪਰ ਮੇਰੇ ਬਹੁਤ ਖਾਸ ਸੱਜਣ ਔਰ ਇੱਥੇ ਪੜ੍ਹੇ ਹੋਏ ਨੇ ਮੁੰਡੇ ਮੈਨੂੰ ਪ੍ਰੋਫੈਸ਼ਨਲੀ ਉਹ ਜਾਣਦੇ ਨੇ ਤਿੰਨ ਮੁੰਡੇ ਨੇ ਇੱਕ ਸ਼ਬੀ ਇੱਕ ਸ਼ਰਨ ਅਤੇ ਇੱਕ ਰਣਜੀਤ ਉਹਨਾਂ ਨੂੰ ਮੈਂ ਸੱਦੂੰਗਾ ਤਿੰਨਾਂ ਨੂੰ ਇਹ ਆਇਓ ਬਈ ਗਾਂ ਆਇਓ ਮੈਂ ਦਾਅਵੇ ਨਾਲ ਗੱਲ ਕਹਿ ਸਕਦਾ ਕਿ ਇਹ ਮੁੰਡਾ ਲਿਖਦਾ ਬਹੁਤ ਸੋਹਣਾ ਅਤੇ ਗਾਉਂਦਾ ਬਹੁਤ ਸੋਹਣਾ ਆਹ ਬਾਈ ਮਿਊਜ਼ਿਕ ਬਹੁਤ ਸੋਹਣਾ ਕਰਦਾ ਗਾਣਾ ਆਇਆ ਸੀਗਾ ਗੁਰੀ ਵੀਰੇ ਦਾ ਦੂਰੀਆਂ ਦੂਰੀਆਂ ਵੱਧ ਗਈਆਂ ਉਹ ਜਿਹੜਾ ਗਾਣਾ ਸੀਗਾ ਉਹਦਾ ਮਿਊਜ਼ਿਕ ਬਾਈ ਨੇ ਕੀਤਾ ਸੀਗਾ ਔਰ ਤੁਹਾਡੇ ਸਾਰਿਆਂ ਲਈ ਮਾਣ ਵਾਲੀ ਗੱਲ ਹੈ ਕਿ ਤਿੰਨੇ ਹੀ ਇੱਥੇ ਪੜ੍ਹੇ ਹੋਏ ਨੇ ਆਏ ਕੀ ਕਰੋਗੇ ਇੱਥੇ ਆਪਾਂ ਡਾਕੂਮੈਂਟ ਨਹੀਂ ਦੇਣ ਦੇ ਸਾਡੇ ਮਤਲਬ ਕਿ ਲੈਣ ਆਏ ਹਾਂ ਅੱਛਾ ਡਾਕੂਮੈਂਟ ਲੈਣ ਆਏ ਹਾਂ ਮੈਂ ਅਰਦਾਸ ਕਰਦਾ ਵੀ ਇਹਨਾਂ ਨੂੰ ਡਾਕੂਮੈਂਟ ਦੇ ਦਿਓ ਇਹਨਾਂ ਦੇ ਜਿਹੜੇ ਪੂਰੇ ਬਣ ਡਾਕੂਮੈਂਟ ਲੈਣ ਆਏ ਸੀ ਕਾਫੀ ਟਾਈਮ ਹੋ ਗਿਆ ਗੇੜਾ ਨਹੀਂ ਵੱਜਾ ਤੇ ਅੱਜ ਸਾਨੂੰ ਆਪਾਂ ਜਲੰਧਰ ਹੀ ਸਾਨੂੰ ਪਤਾ ਲੱਗਾ ਰਵਨੀਤ ਵੀਰ ਆਣ ਡਿਆ ਮੈਂ ਕਿਹਾ ਨਾਲ ਡਾਕੂਮੈਂਟ ਲੈ ਆਨੇ ਨਾਲ ਬਾਈ ਕੋਲ ਹੋ ਆਵਾਂਗੇ ਬਹੁਤ ਵਧੀਆ ਤੇ ਸ਼ਰਨ ਵੀਰਾ ਗਾਉਂਦਾ ਬਹੁਤ ਸੋਹਣਾ ਮੈਂ ਇਹਨਾਂ ਨੂੰ ਇੱਕ ਵਾਰੀ ਸੁਣਿਆ ਤੇ ਮੈਂ ਚਾਹੂੰਗਾ ਵੀ ਸ਼ਵੀ ਤੇ ਸ਼ਰਨ ਇਕੱਠੇ ਹੀ ਕੁਛ ਨਾ ਕੁਛ ਸੁਣਾ ਦਿੰਦੇ ਓ ਮੈਂ ਤੇਰੀ ਤੂੰ ਮੇਰਾ ਤੇਰੀ ਤੂੰ ਮੇਰਾ ਛੱਡ ਨਾ ਜਾਮੀ ਵੇ ਜੋ ਲੜਪੁਣੇ ਵਿੱਚ ਲਾਈਆਂ ਤੋੜ ਨਿਭਾਵੀ ਵੇ ਮੈਂ ਤੇਰੀ ਤੂੰ ਮੇਰਾ ਦੁਸ਼ਮਣ ਕਰਜੇ ਵਾਰ ਤਾਂ ਸੀਨੇ ਜਰ ਲਾਂਗੇ ਹੋ ਯਾਰ ਕਰੇ ਪਿੱਠ ਵਾਰ ਤਾਂ ਉਹਦਾ ਕੀ ਕਰੀਏ ਹੋ ਇਸ਼ਕ ਸਮੁੰਦਰ ਤਰਨਾ ਕਿਹੜਾ ਔਖਾ ਏ ਯਾਰ ਡੋਬੇ ਵਿੱਚ ਕਾਰ ਤੇ ਉਹਦਾ ਕੀ ਕਰੀਏ ਠੀਕ ਹੈ ਜੀ ਭਾਈ ਉਹ ਜਿਨ ਸੱਜਣਾ ਨੂੰ ਕੀਤੀਆਂ ਅਸੀਂ ਦੋਵੇਂ ਹੱਥੀਂ ਛਾਵਾਂ ਕੀ ਪਤਾ ਉਹ ਸੱਜਣ ਜਦ ਡੋਬ ਜਾ ਉਹ ਗੈਰਾਂ ਨਾਲ ਮਿਲ ਕੇ ਵੱਢ ਜਾਂਦੇ ਨੇ ਬਾਵਾਂ ਹਾਏ ਗੈਰਾਂ ਕੋਲੋਂ ਜਿੱਤਣਾ ਸਾਨੂੰ ਆਉਂਦਾ ਏ ਆਪਣੇ ਦੇ ਜਣ ਹੋਰ ਤੇ ਉਹਦਾ ਕੀ ਕਰੀਏ ਉਹ ਦੁਸ਼ਮਣ ਕਰਜੇ ਬਾਹਰ ਤਾਂ ਸੀਨੇ ਜਰ ਲਾਂਗੇ ਯਾਰ ਕਰੇ ਪਿੱਠ ਵਾਰ ਤਾਂ ਉਹਦਾ ਕੀ ਕਰੀਏ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਓਕੇ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਡਾਕੂਮੈਂਟ ਲਓ ਤੇ ਸਟੂਡੀਓ ਪਹੁੰਚੋ ਬੱਚੇ ਓਕੇ ਗੋਡ ਬਲੈਸ ਯੂ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ